अस्सलाम वालेकुम दोस्तों, एक दफ़ा फिर तुहाड़ी खिदमत हाजिर हाँ एक बड़ी दिलचस्प वीडियो लैके। दोस्तों अज वाली वीडियो असं लैके आए वजीरिस्तान से। वजीरिस्तान एक बहुत खूबसूरत इलाका दोस्तों, असं इतने विजिट कर आए थी तो मैं अपने दोस्तों वास्ते वीडियो बनाई। मेरा वीडियो बनाने का मकसद सिर्फ ये आ कि देखो तुसी ये कितना खूबसूरत इलाका, असी लोग मरी लखा रुपया ला के सैरो तफरी वास्ते जाने जी। वजीरिस्तान ए पखर तो तकरीबन 200 से 250 किलोमीटर का सफ़र आ। इत्थे दा विजिट बंदा 15 से 20 हज़ार रुपए नाल कर सकता। ए मरी नालों बहुत ही ज़्यादा खूबसूरत इलाका। वजीरिस्तान जाने का रस्ता बखर तो डेरा इस्माइल खान, डेरा इस्माइल खान तो तकरीबन 200 किलोमीटर अगे वजीरिस्तान का जिहड़ा मेन इलाका 200 किलोमीटर सफ़र टोटली बनता जी। यह बंदा 2 से 3 घंटों में ज़िले बखर तो वजीरिस्तान पहुँच जाता जी। यह बहुत ठंडा इलाका, मरी नालों भी ज़्यादा ठंडा इलाका। यह देखो जी, इतने भी आबादी है, रहायश है लोगों की, लेकिन बहुत कम मकदार लोग उत्थे रहायश पजीर आ। बहुत ठंडा इलाका, इतने तालिबाना की हुकूमत सी पहले जी, यह हुण साल डेढ़ तो आर्मी वालिया ने तालिबाना का खात्मा किया इतों, तो हूँ लोग जड़ा ना इतने अपना रैश पजीर ऐसा ऐसा हो रहा जी। यह वीडियो बनाने का मकसद यह आ कि मरी वाली साइड तो लोग सैर वास्ते जाते, मरी नरान खगान उ लखा रुपया जाया करके आते जी। चंद हज़ारा मरी नालों भी ज़्यादा खूबसूरत जगह की सैर करो। यह सियाह वास्ते जन्नत जन्नत वजीरिस्तान, बहुत ठंडा इलाका। यह बहुत ठंडा इलाका जी, तो तुम इतने अपनी गड्डी पर भी आ सकते हो, मोटरसाइकिल पर भी आ सकते हो। तो बड़ा ज़बरदस्त किस्म के कारपेट रोड बने हुए, कोई किसी किस्म की मुश्किल नहीं। इतने सैर वास्ते सिर्फ तुहाडे कोल अपना आईडी कार्ड का होना जरूरी है। इतने बहुत सारे मेन मेन पॉइंट है जिन्हां विचों कुछ जो मैं नाम दस रहा। इतने मकीन, जरमक, लत्ता, शवाल, चंद के इलाके है जेडे बहुत ही ज़्यादा खूबसूरत हैं। मकीन वजीरिस्तान का सब तो वड्डा एरिया, मकीन बहुत वड्डा शहर है जी। इतने शॉपिंग मॉल भी है, मार्केटा भी है, उस तो बाद होटलिंग का सिस्टम सारा मकीन में है। वैसे जरमक लत्ता शवाल में भी छोटे वड्डे होटल है, तुम इतों जिस तरह का खाना तुहाडी जेब इजाजत दे उस तरह का खा सकते हो, क्योंकि इस इलाका है ही सैर सपाटे वाला, सियाह वास्ते बहुत ज़बरदस्त एरिया है जी। मरी नालों बहुत बेहतर आ। तुसी सारे भाई मरी जाने की बजाय एक दफ़ा वजीरिस्तान का विजिट करके देखो, भुल जाओगे मरी नूं। मकीन में तुहानूं होटल मिल जाएंगे जी, रहायश वास्ते भी कमरा अगर तुसी लेना चाहो तो 1500 से 2000 रुपए भाई तुहानूं कमरा मिल जाएगा, सैपरेट रूम। अगर तुसी वैसे किसी छोटे मोटे होटल से या किसी कंटीन पर रात गुजारना चाहो, 200 से 300 रुपए जो तुहानूं चार पाई तो मकसद रात गुजारन का सिस्टम 200 से 300 रुपए से लग जाता। एक बंदा अगर सिंगल बंदा जाए तो 10 से 15 हज़ार रुपया खर्चा टोटली वजीरिस्तान का। बहुत ही ज़बरदस्त इलाका। तो इतने कुछ चंद फल जोड़े कि आम हर जगह पर मौजूद आ, चंद फल जिदे खरमानी, अखरोट, चलवोजा, सेब जी। सेबां का इतने 10 किलो वाला छापर सिर्फ 100 रुपए का, जेडे साढ़े इतने ज़िला पखर लिया आल पाकिस्तान के मुख्तलिफ सूबे में 400-500 रुपए, 450 रुपए, 500 रुपए किलों के हिसाब ने विक रहे जी। उत्थे सिर्फ 10 किलो वाला छापर 100 रुपए का जी। बहुत ही खूबसूरत इलाका, यकीन करो इतने जाके दिल खुश हों बंदे का। जिहड़ा भी दोस्त असी 2-3 बार विजिट कर चुके हैं मरी का, असी बहुत दफ़ा विजिट किया, हर गर्मियों तकरीबन असी विजिट वास्ते जाने थी मरी, लेकिन मेरे एक दोस्त ने मैनू मजबूर करके वजीरिस्तान लगया। एक विजिट करन तो बाद सर जी हर साल बिला नागा असी 10-12 दिन का टूर वजीरिस्तान का रखा हुआ। यह देखो जी, यह तालिबाना की चौकी थी जिथे हर आने जाने वाले मुसाफर न तालिबान इतने जलील खुआर करते थे जी। यह आर्मी वालिया ने इन्हों का इतों बिल्कुल खात्मा कर दिता। यह वजीरिस्तान बिल्कुल तालिबान तो पाक, इतने कोई भी बंदा पाकिस्तान के या बाहर के मुल्क किसी भी कोने का बंदा आके सैर कर सकता इतने, लेकिन वो वास्ते जरूरी यह है कि तुहाडे कोल आई डी कार्ड होना चाहिए। फैमिली भी जा सकती, तुसी यार दोस्त चले जाओ, सिंगल बंदा चल जाए कोई मना नहीं। यह मोटरसाइकिल का सफ़र भी कर सकते हो, तुसी एडिया को ज़्यादा चढ़ाइया नहीं है। VIP रोड आ, कारपेट रोड, बहुत ज़बरदस्त रोड आ। ज़्यादा बेहतर यही आ कि तुसी मोटरसाइकिल से सफ़र करो, क्योंकि मोटरसाइकिल से तुसी जितों भी जाओगे हर जगह ही खूबसूरत आ, हर साइड से तुहानूं सब्जा सब्जा नज़र आएगा। दूसरे नंबर पर खाण पीन की टेंशन नहीं है, सेब, चलगोजा, खुरमानी, आलू बुखारा हर जगह पर ऐसे पौधे मौजूद आ, जितों जिन्हों तलब होवे उतों खा सकता, कोई मना नहीं है। दूसरे नंबर से जिहड़े उत्थे दे रहायशी लोग आ,
ਤੁਸੀਂ ਜਾਓ ਉਹਨਾਂ ਦੇ ਕੋਲ ਬੈਠੋ, ਉਹਨਾਂ ਨਾਲ ਗੱਪਸ਼ਪ ਕਰੋ, ਬਹੁਤ ਖੁਸ਼ ਹੁੰਦੇ ਜੀ ਉਹ ਬੰਦੇ ਨੂੰ ਬਾਹਰ ਵਾਲੇ ਨੂੰ ਦੇਖ ਕੇ ਕਿ ਸਾਡੇ ਇਲਾਕੇ ਵਿੱਚ ਲੋਕ ਸੈਰ ਸਪਾਟੇ ਵਾਸਤੇ ਆਏ। ਉੱਥੇ ਲੋਕ ਬਹੁਤ ਅੱਛੇ ਆ। ਇਹ ਦੇਖੋ ਕਿਸ ਤਰ੍ਹਾਂ ਜਿਹੜੀ ਵੀ ਸਾਈਡ 'ਤੇ ਬੰਦੇ ਨਜ਼ਰ ਜਾਏਗੀ ਤੁਹਾਨੂੰ ਸਬਜ਼ਾ ਹੀ ਸਬਜ਼ਾ ਨਜ਼ਰ ਆਏਗਾ। ਤੋ ਜਿਹੜੀ ਸਾਈਡ ਜਿੱਥੇ ਤੱਕ ਬੰਦੇ ਦੀ ਅੱਖ ਕੰਮ ਕਰਦੀ ਉੱਥੇ ਤੱਕ ਤੁਹਾਨੂੰ ਇਹ ਫਰੂਟ ਵਾਲੇ ਦਰਖਤ ਹੀ ਨਜ਼ਰ ਆਉਣਗੇ ਜੀ। ਦੋਸਤੋ ਅਸੀਂ 6 ਦੋਸਤ ਆਏ ਹੋਏ ਹਾਂ, ਆਪਣੀ ਗੱਡੀ 'ਤੇ ਆਏ ਹੋਏ ਹਾਂ, ਲੇਕਿਨ ਅਸੀਂ ਸਾਡਾ ਪ੍ਰੋਗਰਾਮ ਤਾਂ ਪਹਿਲੇ ਮੋਟਰਸਾਈਕਲਾਂ 'ਤੇ ਹੀ ਆਉਣ ਦਾ ਸੀ, ਲੇਕਿਨ ਇੱਕ ਭਾਈ ਆਇਆ ਵਿੱਚ, ਉਹਨੇ ਕਿਹਾ ਮੇਰੇ ਕੋਲੋਂ ਇੰਨਾ ਮੋਟਰਸਾਈਕਲ ਦਾ ਸਫ਼ਰ ਨਹੀਂ ਹੁੰਦਾ, ਇਸ ਵਜ੍ਹਾ ਤੋਂ ਫਿਰ ਅਸੀਂ ਆਪਣੀ ਗੱਡੀ 'ਤੇ ਆਏ ਹੋਏ ਹਾਂ ਜੀ। ਇੱਥੇ ਦੀ ਸਭ ਤੋਂ ਅੱਛੀ ਅਤੇ ਜ਼ਬਰਦਸਤ ਗੱਲ ਮੈਨੂੰ ਇਹ ਲੱਗੀ ਜੀ, ਅਸੀਂ ਕਿਉਂਕਿ ਪਹਿਲੇ ਮਰੀ ਵਿਜ਼ਿਟ ਵਾਸਤੇ ਜਾਂਦੇ ਸੀ, ਸੈਰ ਸਪਾਟੇ ਵਾਸਤੇ ਮਰੀ ਜਾਈਦਾ ਸੀ ਜੀ। ਉੱਥੇ ਛੋਟੇ ਛੋਟੇ ਵਾਸ਼ਰੂਮ ਬਣੇ ਹੋਏ ਆ ਜੀ, ਤੁਸੀਂ ਵਾਸ਼ਰੂਮ ਵਿੱਚ ਜਾਓ 50 ਰੁਪਏ 100 ਰੁਪਏ ਯਕੀਨ ਕਰੋ, ਉੱਥੇ ਤਾਂ ਠੱਗੀ ਠੋਰੀ ਤੋਂ ਇਲਾਵਾ ਹੋਰ ਕੰਮ ਹੀ ਕੋਈ ਨਹੀਂ। ਉੱਥੇ ਬਹੁਤ ਮਹਿੰਗਾਈ ਆ, ਲੁੱਟਮਾਰ ਚੱਲ ਰਹੀ ਆ ਜੀ। ਤੁਸੀਂ ਵਜ਼ੀਰਿਸਤਾਨ ਦਾ ਵਿਜ਼ਿਟ ਕਰੋ ਇੱਕ ਦਫ਼ਾ, ਤੁਸੀਂ ਮੇਰੀ ਵੀਡੀਓ ਦੇਖਣ ਤੋਂ ਬਾਅਦ ਜਿਹੜਾ ਵੀ ਭਾਈ ਸਿਆਸਤ ਦਾ ਸ਼ੌਕੀਨ ਹੈ ਉਹਦਾ ਦਿਲ ਕਰੇਗਾ ਵਜ਼ੀਰਿਸਤਾਨ ਜਾਣ ਨੂੰ। ਤੁਸੀਂ ਵਜ਼ੀਰਿਸਤਾਨ ਦਾ ਵਿਜ਼ਿਟ ਕਰੋ, ਇੱਥੇ ਯਕੀਨ ਕਰੋ 10 ਤੋਂ 15 ਹਜ਼ਾਰ ਰੁਪਏ ਨਾਲ, ਅਗਰ ਤੁਸੀਂ ਜਾ ਰਹੇ ਹੋ ਗਰੁੱਪ ਦੀ ਸ਼ਕਲ ਹੈ ਤਾਂ ਤੁਸੀਂ 25-30 ਹਜ਼ਾਰ ਦੇ ਨਾਲ 5-6 ਬੰਦੇ ਸਕੂਨ ਨਾਲ ਜਿਹੜਾ ਨਾ ਆਪਣਾ 5-6 ਦਿਨ ਉੱਥੇ ਗੁਜ਼ਾਰ ਸਕਦੇ ਹੋ। ਕਿਉਂਕਿ 200-300 ਰੁਪਏ ਨਾਲ ਅਗਰ ਤੁਸੀਂ 1500-2000 ਰੁਪਏ ਵਿੱਚ ਕਮਰਾ, ਤੁਸੀਂ 5-6 ਬੰਦੇ ਹੋ ਤਾਂ ਕਮਰਾ ਲਓ ਤਾਂ 200-200 ਰੁਪਏ ਟੋਟਲੀ ਆਉਂਦਾ ਜੀ। ਔਰ ਇੱਥੇ ਸਭ ਤੋਂ ਮਜ਼ੇਦਾਰ ਗੱਲ ਇਹ ਆ ਕਿ ਤੁਸੀਂ ਕੋਈ ਵੀ ਖਾਣਾ ਖਾਓਗੇ ਬਿਲਕੁਲ ਮੁਨਾਸਬ ਜੀ ਕੀਮਤ, ਕੋਈ ਲੁੱਟਮਾਰ ਨਹੀਂ ਹੈ, ਬਿਲਕੁਲ ਮੁਨਾਸਬ ਕੀਮਤ। ਇਨਸਾਨੀਅਤ ਦੀ ਬੜੀ ਕਦਰ ਕਰਦੇ ਆ ਲੋਕ, ਕਿਉਂਕਿ ਇੱਥੇ ਆਬਾਦੀ ਬਹੁਤ ਥੋੜ੍ਹੀ ਆ। ਅਤੇ ਇਹ ਵਜ਼ੀਰਿਸਤਾਨ ਦਾ ਜਿਸ ਤਰ੍ਹਾਂ ਅਸੀਂ ਨਾਂ ਸੁਣਦੇ ਸੀ ਜੀ, ਉੱਥੇ ਪੱਥਰ ਹੀ ਪੱਥਰ, ਪਹਾੜ ਹੀ ਪਹਾੜ ਹੋਣਗੇ, ਬਿਲਕੁਲ ਇਸ ਤਰ੍ਹਾਂ ਦਾ ਕੋਈ ਸੀਨ ਨਹੀਂ। ਬਹੁਤ ਜ਼ਬਰਦਸਤ ਅਤੇ ਹਸੀਨ ਤਰੀਨ ਇਲਾਕਾ, ਤੁਸੀਂ ਕਹਿ ਲਓ ਕਿ ਪਾਕਿਸਤਾਨ ਦਾ ਦੂਸਰੇ ਤੀਸਰੇ ਨੰਬਰ 'ਤੇ ਖੂਬਸੂਰਤ ਤਰੀਨ ਇਲਾਕਾ ਹੈ ਜੀ। ਅਗਰ ਲੋਕ ਸਿਆਹਤ ਵਾਸਤੇ ਇਸ ਤਰਫ ਨੂੰ ਤਵੱਜੋ ਕਰ ਲੈਣ ਵਜ਼ੀਰਿਸਤਾਨ ਵੱਲ ਨੂੰ, ਇਹਦੇ 'ਚ ਜਿਹੜੇ ਮਕਸਦ ਛੋਟੇ ਛੋਟੇ ਪੁਆਇੰਟ ਬਣ ਜਾਣ ਅਤੇ ਪਾਕਿਸਤਾਨ ਦੇ ਟਾਪ 'ਤੇ ਚੱਲ ਜਾਏਗਾ ਜੀ। ਇਹ ਇਲਾਕਾ ਬਹੁਤ ਖੂਬਸੂਰਤ ਇਲਾਕਾ, ਬਹੁਤ ਹੀ ਅੱਛੇ ਲੋਕ ਆ, ਇੱਥੇ ਦਿਲ ਖੁਸ਼ ਹੁੰਦਾ ਜਿਹੜਾ ਬੰਦਾ ਸੈਰ ਵਾਸਤੇ ਇੱਕ ਦਫ਼ਾ ਚਲਾ ਜਾਂਦਾ, ਯਕੀਨ ਕਰੋ ਇੱਥੋਂ ਵਾਪਸੀ ਆਉਣ ਨੂੰ ਬੰਦੇ ਦਾ ਦਿਲ ਨਹੀਂ ਕਰਦਾ। ਅਤੇ ਦਰਿਆਏ ਕਾਬਲ ਵੀ ਜਿਹੜਾ ਹੈ ਇੱਥੋਂ ਦੀ ਗੁਜ਼ਰ ਰਿਹਾ ਜੀ, ਅਤੇ ਇੱਥੇ ਦਾ ਪਾਣੀ ਬਹੁਤ ਠੰਡਾ ਹੈ। ਜਿਹੜਾ ਹੁਣ ਚੱਲ ਰਿਹਾ ਜੀ ਅਗਸਤ ਦਾ ਮਹੀਨਾ ਚੱਲ ਰਿਹਾ, ਜਿਨ੍ਹਾਂ ਦਿਨਾਂ 'ਚ ਅਸੀਂ ਆਏ ਹੋਏ ਹਾਂ, ਇੱਥੇ ਹੁਣ ਜਿਹੜਾ ਪਾਣੀ ਹੈ ਜੀ ਵਜ਼ੂ ਵਾਸਤੇ ਲੋਕ ਗਰਮ ਪਾਣੀ ਨਾਲ ਵਜ਼ੂ ਕਰਦੇ ਜੀ, ਇੱਥੇ ਇੰਨੀ ਠੰਡ ਆ। ਅਤੇ ਇੱਥੇ ਦਾ ਪਾਣੀ ਬਹੁਤ ਹੀ ਮਿੱਠਾ, ਯਕੀਨ ਕਰੋ ਕਿ ਪਾਕਿਸਤਾਨ ਦੇ, ਮੈਂ ਯਕੀਨ ਨਾਲ ਕਹਿ ਸਕਦਾ ਕਿ ਜਿਤਨਾ ਵੀ ਪਾਕਿਸਤਾਨ ਦਾ ਏਰੀਆ ਹੈ ਸਭ ਨਾਲੋਂ ਅੱਛਾ ਅਤੇ ਬਿਹਤਰ ਪਾਣੀ ਵਜ਼ੀਰਿਸਤਾਨ ਦਾ, ਕਿਉਂਕਿ ਇੱਥੇ ਆਬਾਦੀ ਨਹੀਂ ਹੈ, ਬਹੁਤ ਥੋੜ੍ਹੀ ਆਬਾਦੀ ਆ। ਅੱਛਾ ਸਬਜ਼ਾ ਅਤੇ ਦਰਖਤ ਬਹੁਤ ਜ਼ਿਆਦਾ ਮਕਦਾਰ ਵਿੱਚ ਆ, ਇੱਥੇ ਬਿਮਾਰੀਆਂ ਅਤੇ ਇਹ ਮਸਲੇ ਮਸਾਇਲ ਅਸੀਂ ਸਾਰੀ ਇਹ ਵਜ਼ੀਰਿਸਤਾਨ ਦੀ ਸੈਰ ਕਰਕੇ ਦੇਖੀ ਜੀ, ਤੁਹਾਨੂੰ ਸ਼ਾਦੋ ਨਾਜ਼ਰ ਹੋਸਪਿਟਲ ਨਜ਼ਰ ਆਉਣਗੇ। ਉਹਦੀ ਵਜ੍ਹਾ ਇਹ ਆ ਕਿ ਇੱਥੇ ਮੌਸਮ ਬਹੁਤ ਖੁਸ਼ਗਵਾਰ ਆ, ਮੌਸਮ ਖੁਸ਼ਗਵਾਰ ਹੋਣ ਦੀ ਵਜ੍ਹਾ ਤੋਂ ਲੋਕਾਂ ਦੀ ਖੁਰਾਕ ਬਹੁਤ ਹੀ ਅੱਛੀ ਅਤੇ ਜਾਨਦਾਰ ਆ। ਇਹ ਤਲੀਆਂ ਹੋਈਆਂ ਚੀਜ਼ਾਂ ਅਤੇ ਇਹ ਵੋ ਤੁਹਾਨੂੰ ਬਹੁਤ ਘੱਟ ਨਜ਼ਰ ਆਉਣਗੇ। ਇੱਥੇ ਫਲ ਫਰੂਟ ਜ਼ਿਆਦਾ, ਸੇਬ, ਉਹ ਵੀ ਅਖਰੋਟ ਚਲਗੋਜ਼ਾ, ਖੁਰਮਾਨੀ, ਖੁਸ਼ਕ ਮੇਵਾ ਜਾ, ਜਿਤਨੇ ਵੀ ਸਾਰੇ ਤਕਰੀਬਨ ਇਸ ਏਰੀਏ 'ਚ ਜਾ ਰਹੇ ਹਨ। ਅਤੇ ਇੱਥੇ ਇਹ ਦੇਖੋ ਤੁਸੀਂ ਰਿਹਾਇਸ਼ਾਂ ਬਹੁਤ ਅੱਛੀਆਂ ਲੋਕਾਂ ਦੀਆਂ, ਇੱਥੇ ਰੈਸਟੋਰੈਂਟ ਵੀ ਬਹੁਤ ਅੱਛੇ ਅੱਛੇ ਬਣੇ ਹੋਏ ਆ, ਕਿਉਂਕਿ ਇੱਥੇ ਸਾਡੇ ਤੋਂ ਇਲਾਵਾ ਬਹੁਤ ਸਾਰੇ ਬਰੂਨੇ ਮੁਲਕ ਵਿੱਚੋਂ ਲੋਕ ਵੀ ਆਉਂਦੇ ਸਿਆਹਤ ਵਾਸਤੇ, ਅਤੇ ਪਾਕਿਸਤਾਨ ਦੇ ਮੁਖਤਲਿਫ ਕੋਨਿਆਂ ਵਿੱਚੋਂ ਹਰੂਨਾਬਾਦ, ਮੁਲਤਾਨ, ਕਰਾਚੀ, ਕਸ਼ਮੀਰ ਤੱਕ ਦੇ ਲੋਕ ਵੀ ਵਜ਼ੀਰਿਸਤਾਨ ਵਿੱਚ ਵਿਜ਼ਿਟ ਵਾਸਤੇ ਆਉਂਦੇ। ਜਿਹੜੇ ਵੀ ਬੰਦੇ ਨੂੰ ਵਜ਼ੀਰਿਸਤਾਨ ਦਾ ਪਤਾ ਨਾ ਜੀ, ਜਿਹੜਾ ਇੱਕ ਵਾਰੀ ਵਿਜ਼ਿਟ ਕਰ ਗਿਆ ਜੀ, ਉਹ ਆਪਣੇ ਜਿੰਨੇ ਵੀ ਰਿਲੇਟਿਵ ਜਾਂ ਤੱਲਕ ਵਾਲੇ ਹੈ ਉਹਨਾਂ ਨੂੰ ਇੱਕ ਵਾਰੀ ਦੱਸੇਗਾ ਅਤੇ ਵਿਜ਼ਿਟ ਵੀ ਜ਼ਰੂਰ ਕਰਵਾਏਗਾ ਜੀ। ਬਹੁਤ ਹੀ ਜ਼ਬਰਦਸਤ ਅਤੇ ਬਿਹਤਰੀਨ ਇਲਾਕਾ ਵਿਜ਼ਿਟ ਵਾਸਤੇ। ਅੱਛਾ ਕੋਈ ਵੀ ਦੋਸਤ ਵਜ਼ੀਰਿਸਤਾਨ ਵਿਜ਼ਿਟ ਵਾਸਤੇ ਆਵੇ ਤਾਂ ਮੈਂ ਉਹਨੂੰ ਥੋੜ੍ਹਾ ਜਿਹਾ ਗਾਈਡ ਕਰ ਦੇਣਾ ਜੀ। ਵਜ਼ੀਰਿਸਤਾਨ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਏਰੀਆ ਹੈ ਖੂਬਸੂਰਤ ਅਤੇ ਜ਼ਿਆਦਾ ਵਸੀ ਏਰੀਆ ਮਕੀਨ ਸ਼ਹਿਰ ਵਿੱਚ, ਤੁਹਾਨੂੰ ਰੈਸਟੋਰੈਂਟ ਜਾਂ ਰਿਹਾਇਸ਼ ਦੀ ਜਿਹੜਾ ਵੀ ਸਿਸਟਮ ਹੈ ਉਹ ਸਭ ਤੋਂ ਬਿਹਤਰ ਮਕੀਨ ਵਿੱਚ ਮਿਲੇਗਾ। ਜਿਹੜਾ ਵੀ ਭਾਈ ਵਿਜ਼ਿਟ ਵਾਸਤੇ ਆਉਂਦਾ ਉਹ ਕੋਸ਼ਿਸ਼ ਕਰੇ ਕਿ ਮਕੀਨ ਵਿੱਚ ਹੀ ਰੈਸਟੋਰੈਂਟ ਰਾਤ ਵਾਸਤੇ ਸੈਪਰੇਟ ਵੀ ਮਿਲ ਜਾਏਗਾ ਤੁਹਾਨੂੰ, ਵੈਸੇ ਵੀ ਮਿਲ ਜਾਏਗਾ ਅਗਰ ਤੁਸੀਂ ਥੋੜ੍ਹਾ ਖਰਚੇ ਨਾਲ 200-300 ਰੁਪਏ ਨਾਲ ਰਾਤ ਗੁਜ਼ਾਰਨਾ ਚਾਹੋ ਤਾਂ ਉਹ ਸਿਸਟਮ ਵੀ ਹੈ। ਅਗਰ ਤੁਸੀਂ ਕਿਸੇ ਅੱਛੇ ਰੈਸਟੋਰੈਂਟ 'ਚ ਕਮਰਾ ਲੈਣਾ ਚਾਹੋ ਉਹ ਵੀ ਤੁਹਾਨੂੰ ਮਿਲ ਜਾਏਗਾ, ਅਗਰ ਫੈਮਿਲੀ ਨਾਲ ਆ ਤੁਹਾਨੂੰ ਅਲੱਗਾ ਕਮਰਾ ਵੀ ਮਿਲ ਜਾਏਗਾ। ਅੱਛਾ ਉੱਥੇ ਅੱਛਾ ਇੰਤਜ਼ਾਮ ਹੋਏਗਾ, ਹੀਟਰ ਵਗੈਰਾ ਸਾਰਾ ਸਿਸਟਮ, ਕਿਉਂਕਿ ਇੱਥੇ ਸਰਦੀ ਹੈ, ਗਰਮੀ ਵਾਲਾ ਸੀਨ ਤਾਂ ਇੱਥੇ ਹੈ ਹੀ ਨਹੀਂ। ਅਤੇ ਅੱਛੇ ਖਾਣੇ ਦਾ ਬੰਦੋਬਸਤ ਵੀ ਹੈ, ਨਾਰਮਲ ਵੀ ਹੈ, ਜਿਸ ਤਰ੍ਹਾਂ ਦਾ ਮਕਸਦ ਕਿ ਕੋਈ ਬੰਦਾ ਜਿਸ ਤਰ੍ਹਾਂ ਉਹਦੀ ਜੇਬ ਇਜਾਜ਼ਤ ਦਿੰਦੀ ਉਹ ਸਾਰਾ ਸਿਸਟਮ ਇੱਥੇ ਹੈ ਜੀ। ਅਮੀਰਾਂ ਗਰੀਬਾਂ ਵਾਲਾ ਸਾਰਾ ਸਿਸਟਮ ਹੈ, ਬਹੁਤ ਹੀ ਬਿਹਤਰੀਨ। ਦੇਖੋ ਜੀ ਇਹ ਅਸੀਂ 5-6 ਯਾਰ ਦੋਸਤ ਆਏ ਹੋਏ ਹਾਂ, ਯਕੀਨ ਕਰੋ ਅਸੀਂ ਬਹੁਤ ਇੰਜੋਏ ਕੀਤਾ। ਇਹ ਸਾਡਾ ਅੱਜ ਦੂਸਰਾ ਦਿਨ ਆ ਜੀ, ਸਾਡਾ 4-5 ਦਿਨ ਦਾ ਵਿਜ਼ਿਟ ਹੈ, ਯਕੀਨ ਕਰੋ ਇੱਥੇ
ਤੁਸੀਂ ਅਗਰ ਆਪਣੀ ਗੱਡੀ ਜਾਂ ਮੋਟਰਸਾਈਕਲ 'ਤੇ ਆਏ ਹੋ ਤਾਂ ਸਭ ਤੋਂ ਬਿਹਤਰ ਆ। ਅਗਰ ਮੋਟਰਸਾਈਕਲ ਜਾਂ ਤੁਹਾਡੇ ਕੋਲ ਆਪਣੀ ਕੋਈ ਕਨਵੈਂਸ ਨਹੀਂ ਹੈ ਤਾਂ ਇੱਥੇ ਡਾਲੇ ਕਾਰਾਂ ਇਹ ਵੀ ਤੁਹਾਨੂੰ ਮਿਲ ਜਾਣਗੀਆਂ ਰੈਂਟ ਉੱਤੇ ਬਿਲਕੁਲ ਮਕੂਲ ਜਿਹੇ ਕਿਰਾਏ 'ਤੇ। ਲੁੱਟਮਾਰ ਵਾਲਾ ਕੰਮ ਇਸ ਇਲਾਕੇ 'ਚ ਬਿਲਕੁਲ ਨਹੀਂ ਦੇਖਿਆ, ਮੇਰਾ ਤੀਸਰਾ ਵਿਜ਼ਿਟ ਆ, ਤੀਸਰਾ ਸਾਲ ਮੈਂ ਰੂਟੀਨ ਨਾਲ ਆ ਰਿਹਾ 5-7 ਦਿਨ 10 ਦਿਨ ਦੇ ਵਿਜ਼ਿਟ ਉੱਤੇ। ਇਹ ਦੇਖੋ ਦੋਸਤੋ, ਬਹੁਤ ਹੀ ਖੂਬਸੂਰਤ ਇਲਾਕਾ, ਬਹੁਤ ਹੀ ਖੂਬਸੂਰਤ ਇਲਾਕਾ। ਇਹ ਕੁਝ ਜਿਹੜਾ ਇੱਥੋਂ ਨਦੀਆਂ ਜਾ ਰਹੀਆਂ ਜੀ, ਇਹ ਸਾਰਾ ਪਾਣੀ ਇਕੱਠਾ ਹੋ ਗਿਆ ਦਰਿਆਏ ਕਾਬਲ, ਤੁਹਾਨੂੰ ਮੈਂ ਪਹਿਲੇ ਵੀ ਦੱਸ ਚੁੱਕਿਆ ਜੀ, ਦਰਿਆਏ ਕਾਬਲ ਵੀ ਇੱਥੋਂ ਗੁਜ਼ਰ ਰਿਹਾ। ਇੱਥੋਂ ਦਾ ਪਾਣੀ ਬਹੁਤ ਹੀ ਠੰਡਾ, ਬਹੁਤ ਠੰਡਾ ਪਾਣੀ, ਯਕੀਨ ਕਰੋ ਬਰਫ਼ ਨਾਲੋਂ ਵੀ ਜ਼ਿਆਦਾ ਠੰਡਾ ਪਾਣੀ ਇੱਥੇ ਦਾ। ਇੱਥੇ ਵਧੂ ਵਾਸਤੇ ਵੀ ਪਾਣੀ ਗਰਮ ਕੀਤਾ ਕਰਕੇ ਵਧੂ ਕੀਤਾ ਜਾਂਦਾ ਜੀ, ਕਿਉਂਕਿ ਪਾਣੀ ਹੈ ਹੀ ਬਹੁਤ ਜ਼ਿਆਦਾ ਠੰਡਾ। ਅਤੇ ਦੋਸਤੋ, ਜਿਹੜਾ ਬੰਦਾ ਵੀ ਸੈਰ ਦਾ ਸ਼ੌਕ ਰੱਖਦਾ ਉਹ ਇੱਕ ਵਾਰੀ ਮੇਰੇ ਕਹਿਣ 'ਤੇ ਵਜ਼ੀਰਿਸਤਾਨ ਦਾ ਵਿਜ਼ਿਟ ਕਰਕੇ ਦੇਖੇ, ਇਨਸ਼ਾਅੱਲਾ ਤੁਸੀਂ ਭੁੱਲ ਜਾਓਗੇ ਦੁਨੀਆ ਦੀ ਜਿੱਥੇ ਵੀ ਸੈਰ ਕੀਤੀ। ਸਭ ਤੋਂ ਜ਼ਬਰਦਸਤ ਤਰੀਨ ਇਲਾਕਾ ਇਹ ਦੇਖੋ ਜੀ, ਇਹ ਦਰਿਆਏ ਕਾਬਲ ਉੱਤੇ ਪੁੱਲ ਬਣਿਆ ਹੋਇਆ ਜੀ ਦੂਸਰੀ ਸਾਈਡ 'ਤੇ ਜਾਣ ਵਾਸਤੇ, ਅਤੇ ਬਹੁਤ ਹੀ ਜ਼ਬਰਦਸਤ ਏਰੀਆ ਜੀ, ਬਹੁਤ ਖੂਬਸੂਰਤ ਇਲਾਕਾ। ਵਜ਼ੀਰਿਸਤਾਨ ਪਾਕਿਸਤਾਨ ਦਾ ਦੂਸਰੇ ਤੀਸਰੇ ਨੰਬਰ 'ਤੇ ਖੂਬਸੂਰਤ ਇਲਾਕਿਆਂ ਵਿੱਚੋਂ ਨਾਮ ਆਉਂਦਾ। ਲੋਕਾਂ ਦੀ ਇਸ ਸਾਈਡ 'ਤੇ ਤਵੱਜੋ ਬਹੁਤ ਘੱਟ ਆ, ਉਹਦੀ ਵਜ੍ਹਾ ਇਹ ਸਿਰਫ ਤਾਲਿਬਾਨਾਂ ਦੀ ਵਜ੍ਹਾ ਤੋਂ, ਅਤੇ ਤਾਲਿਬਾਨ ਇੱਥੇ ਨਹੀਂ ਹੈ ਹੁਣ ਬਿਲਕੁਲ ਵੀ। ਕੋਈ ਵੀ ਬੰਦਾ, ਨਾਰਮਲ ਤੋਂ ਨਾਰਮਲ ਬੰਦਾ ਵੀ ਆ ਜਾ ਸਕਦਾ, ਕੋਈ ਮੁਸ਼ਕਿਲ ਨਹੀਂ ਹੈ ਜੀ। ਦੋਸਤੋ, ਮੇਰੀ ਵੀਡੀਓ ਦੇਖਣ ਦਾ ਸ਼ੁਕਰੀਆ, ਅੱਲਾ ਹਾਫਿਜ਼।